नदी है जिहदा पानी चढ़न नाल 10वें पातशाह साहिब श्री गुरु गोबिंद सिंह जी दे परिवार का विछोड़ा पिया सी। नदी पार करदे गुरु साहब का फरमान होया सी, सरसे नाले काले दिल वाले तू फिर ना चढ़ेगा, वचन अटल होए जी। सत श्री अकाल जी, स्वागत कर रहे तुहाडा एक बार फिर तो साडे यूट्यूब चैनल ते। आप गुरुद्वारा नरमोहगढ़ साहब सिंह शहीदां तो बाद गुरुद्वारा तीर साहब के दर्शन कराने बाद तुहानू लैके आ चुके हैं जी आप गुरुद्वारा परिवार विछोड़ा, क्योंकि गुरु साहब जिहड़ा किला नरमोहगढ़ सी उस तो बाद इत्थे आ गए सीगे। गुरुद्वारा परिवार विछोड़ा जिथे स्थित है तो सरसा नदी के बिल्कुल कोल, तो अज तुहानू आपां अगे करावांगे दर्शन ते नाले दसांगे संखेप च इतिहास। जेकर चैनल ते हजे भी नवें तो चैनल करो सबसक्राइब, वीडियो लाइक तो शेयर बद तो वध करो। चलो अज तुहानू आपां गुरुद्वारा साहब दे कराउने आ दर्शन। तुहानू दस दिए कि असी धन धन साहिब श्री गुरु गोबिंद सिंह जी मार्ग ते चलते हुए, जदों धन साहिब श्री गुरु गोबिंद सिंह जी महाराज ने किला आनंदपुर नूं छड्ड के जिस जिस स्थान ते हुंदे हुए साहिब श्री गुरु गोबिंद सिंह जी महाराज गए, उन्हां दे तुहानू इस वीडियो दे विच असी दर्शन करवावांगे। चैनल सबसक्राइब करो। ये गुरुद्वारा साहब है जी, तो इत्थे गुरुद्वारा परिवार विछोड़ा साहब का इतिहास का बोर्ड लग्या होया कि दसम पातशाह साहिब श्री गुरु गोबिंद सिंह जी जो आनंदपुर साहब का किला छड्डिया सी तां किदां इत्थे पहुँचे सी, ते इत्थे ही सवेरे जिहड़ा आसा जी दी वार दा कीर्तन हो रहा सी तां पहाड़ी राजा ने कसमां तोड़दे हुए फौजां ते धावा बोल दिता सी, इत्थे पाठ चल रहा सी। ते इह तों बाद सरसा नदी का पानी ज़्यादा चढ़ गया सी, जिद्दां कि आपां नूं इतिहास का पता ही है, तो इस ही जगह पर गुरु साहब का जिहड़ा परिवार का विछोड़ा पिया सी। माता गुजर कौर जी छोटे साहबजादियां नाल ये तो बाद खेड़ी अलग हो गए सन, तो दसम पातशाह साहिब श्री गुरु गोबिंद सिंह जी महाराज ये तो बड़े साहबजादे नाल चमकौर साहब वल चल पे सन, तो वह भी तुहानू अगे जिथे जिथे गुरु साहब गए सी उहदियां जिहड़ियां वीडियोज़ आ वह आपां आने वाले दिनों वन बाय वन एक बाय एक एक करके तुहाडे सामने लैके आउंदे रहांगे। तो हुण आपां चलो आ जाओ दरबार साहब चलिए, अगे चल के तुहानू करवाउणा दरबार साहब के दर्शन। अगेन जेकर सबसक्राइब नहीं किया तो चैनल करो सबसक्राइब। काफ़ी उचाई तो गुर दरबार साहब काफ़ी उचाई पर आखिए तो पौड़ियाँ चढ़ के आए उपर यही स्थान है जी जिस तो गुरु साहब का जो परिवार अलग हो गया सी। चलो अज आप दरबार साहब के करिए दर्शन उपर गुरद्वारा परिवार विछोड़ा साहब। ਇਹ ਤੋਂ ਬਾਅਦ ਤੁਹਾਨੂੰ ਆਪਾਂ ਜਿਹੜੀ ਸਰਸਾ ਨਦੀ ਸੀ ਉਹਦੇ ਵੀ ਕਰਾਵਾਂਗੇ ਦਰਸ਼ਨ, ਆ ਜਾਓ ਦਰਬਾਰ ਸਾਹਿਬ ਦਰਸ਼ਨ ਕਰਵਾ ਦਈਏ। कर सकते हो खंडा साहब गड़बा कृपान देख सकते सब तो मत्था टेकन तो बाद शास्त्रां दे दर्शन करन तो बाद गुरु महाराज नूं मत्था टेकन तो बाद आपां हुण बाहर आ गए हैं। तो बहुत इतिहासकार दे अनुसार जदों इत्थे पहाड़ी राजे ते मुगलां ने जो हमला कर दिता सी कसमां तोड़न तो बाद सवेरे आसा जी दी वार दा पाठ चल रहा सी, ते इस तो बाद जो हमला हुंदा है तां गुरु जी ते साहिबजादे अजीत सिंह कई होर सिंघां समेत जगह सिंह लड़ाई नूं मंड गए ते बैरियां नूं सोधदे तुरे गए। ते इस तो बाद सिंघां दे बेनती की जेकर गुरु साहब तुसीं आप रहोगे तो खालसा पंथ वाधा फुलदा रहेगा, ते अग्गे जाण दी सिंघां ने अपील की। तो इस तो बाद फिर धन साहिब श्री गुरु गोबिंद सिंह जी महाराज इतो चाले पाते हैं, तो सो जो अगे का इतिहास आपे करते रहेंगे। तो इतों सरसा नदी के फिर गुरु साहब घोड़े राही पार करते हैं, नदी का पानी बहुत चढ़ गया से, अगे नदी के आपूँ दर्शन करावे दिखावे नदी का जो हूँ का मौजूदा हाल है। गुरद्वारा परिवार विछोड़ा दर्शन करने तो बाद जो हम आप ग्रंथी सिंह पूछा सगा
ਅਤੇ ਜਿਹੜੀ ਸਰਸਾ ਨਦੀ ਆ ਬਿਲਕੁਲ ਇਸ ਟਾਈਮ ਸੁੱਕ ਚੁੱਕੀ ਆ, ਲੇਕਿਨ ਫਿਰ ਵੀ ਆਪਾਂ ਇੱਕ ਵਾਰ ਤੁਹਾਨੂੰ ਉਹਦੇ ਦਿਖਾ ਜ਼ਰੂਰ ਦੇਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ, ਅਸੀਂ ਉੱਥੇ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਅਤੇ ਇਹ ਦਰਸ਼ਨ ਕੀਤੇ ਹੀ ਤੁਸੀਂ ਹੁਣ ਗੁਰਦੁਆਰਾ ਪਰਿਵਾਰ ਵਿਛੋੜਾ, ਜਿੱਥੋਂ ਕਿ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ ਉਹ ਵਿਛੜ ਗਿਆ ਸੀ। ਅਤੇ ਇਸ ਤੋਂ ਬਾਅਦ ਹੁਣ ਆਪਾਂ ਇਸ ਤੋਂ ਬਾਅਦ ਭੱਠਾ ਸਾਹਿਬ, ਅਤੇ ਫਿਰ ਜਾਵਾਂਗੇ ਆਪਾਂ ਚਮਕੌਰ ਸਾਹਿਬ। ਵੀਡੀਓ ਦੇਖਦੇ ਰਹੋ, ਇੱਕ ਇੱਕ ਕਰਕੇ ਡੇਲੀ ਇੱਕ ਵੀਡੀਓ ਆਉਂਦੀ ਰਹੂਗੀ। ਅਤੇ ਚੈਨਲ ਜੇਕਰ ਹਜੇ ਵੀ ਨਹੀਂ ਕੀਤਾ ਸਬਸਕ੍ਰਾਈਬ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਹੁਣ ਆਪਾਂ ਤੁਹਾਨੂੰ ਅੱਗੇ ਦਰਸ਼ਨ ਕਰਾਵਾਂਗੇ ਸਰਸਾ ਨਦੀ ਦੇ, ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਅਸੀਂ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ ਜੀ ਸਰਸਾ ਨਦੀ 'ਤੇ। ਅਤੇ ਜਿਸ ਜਗ੍ਹਾ 'ਤੇ ਹੁਣ ਇਸ ਟਾਈਮ ਮੈਂ ਖੜਾਂਗਾ ਇਹ ਸਰਸਾ ਨਦੀ ਦੇ ਬਿਲਕੁਲ ਵਿੱਚ ਆ, ਕਿਉਂਕਿ ਨਦੀ ਹੁਣ ਬਿਲਕੁਲ ਸੁੱਕ ਚੁੱਕਿਆ ਸੀ। ਉੱਥੋਂ ਵੀ ਗ੍ਰੰਥੀ ਸਿੰਘ ਨੂੰ ਪੁੱਛਿਆ ਸੀਗਾ, ਸੇਵਾਦਾਰਾਂ ਨੇ ਵੀ ਸਾਨੂੰ ਇਹੀ ਦੱਸਿਆ ਸੀ ਕਿ ਨਦੀ ਬਿਲਕੁਲ ਸੁੱਕ ਚੁੱਕਾ, ਥੋੜ੍ਹਾ ਬਹੁਤ ਪਾਣੀ ਹੈਗਾ, ਬਿਲਕੁਲ ਨਾ ਮਾਤਰ, ਥੋੜ੍ਹਾ ਬਹੁਤ ਦਰਿਆ ਹੁੰਦਾ ਸੀ ਇਹ। ਅਤੇ ਹੁਣ ਲੋਕਾਂ ਨੇ ਆਪਦੇ ਇਹ ਨਾਂਗੇ ਬਣਾ ਲਏ, ਜਿਵੇਂ ਆਹ ਦੇਖ ਰਹੇ ਹੋ ਮੇਰੇ ਪਿੱਛੇ, ਇਹ ਨਾਂਗਾ ਹੀ ਹੈ, ਇੱਕ ਰਸਤਾ ਬਣਾਇਆ ਹੋਇਆ, ਕੱਚਾ ਰਸਤਾ ਗਾ ਜਾਣ ਨੂੰ ਕਿਸੇ ਪਿੰਡ ਨੂੰ ਅੱਗੇ ਜਾਂਦਾ ਹੋਣਾ ਜਾਂ ਕਿਤੇ ਫੈਕਟਰੀ ਵਗੈਰਾ ਕਿਤੇ ਵੀ ਜਾਂਦਾ ਹੋਊਗਾ। ਅਤੇ ਹੁਣ ਇਹਦੇ ਵਿੱਚ ਜਿਹੜੀ ਨਦੀ ਹੈਗੀ, ਦਰਿਆ ਸੀ ਇਹ, ਇਹਦੇ ਵਿੱਚ ਲੋਕਾਂ ਨੇ ਆਪਦੇ ਕਾਰੋਬਾਰ ਸ਼ੁਰੂ ਕਰ ਲਏ, ਖੇਤੀ ਕਰ ਲਿਆ, ਜਿਵੇਂ ਹੁਣ ਇੱਥੇ ਆਸੇ ਪਾਸੇ ਮੈਂ ਤੁਹਾਨੂੰ ਦਿਖਾਊਂ ਪਸ਼ੂਆਂ ਨੇ ਲੋਕ ਰਹਿਣ ਲੱਗ ਗਏ, ਪਸ਼ੂ ਦੂਰੋਂ ਜਿਹੜੇ ਆਪਣੇ ਫਿਰਦੇ ਹੁੰਦੇ ਹੈਗੇ ਜਿਵੇਂ ਗੱਡੀਆਂ ਵਾਲੇ ਕਹਿ ਦਿੰਦੇ ਆ, ਉੱਦਾਂ ਦੇ ਕੋਈ ਲੋਕ ਆ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ, ਮੱਝਾਂ ਫਿਰਦੀਆਂ ਨੇ, ਦਰਿਆ ਬਿਲਕੁਲ ਸੁੱਕ ਚੁੱਕਿਆ। ਆ ਜਾਓ ਸੁਣ, ਮੈਂ ਬਿਲਕੁਲ ਕੋਲੇ ਲੈ ਕੇ ਚੱਲਦਾ ਦਰਿਆ ਦੇ, ਬੈਕ ਕੈਮਰੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦਿਖਾ ਦਿੰਦਾ। ਚੱਲਦਾ ਜੀ ਹਾਈਵੇ, ਜੋ ਆਪਾਂ ਲੰਘ ਦਿਆਂਗੇ ਦਰਿਆ ਦੇ ਉੱਤੋਂ ਦੀ ਲੰਘਦੇ ਹਾਂ, ਸ਼ਾਇਦ ਪਹਿਲਾਂ ਵੀ ਆਪਾਂ ਪਤਾ ਨਹੀਂ ਕਿੰਨੇ ਕੁ ਵਾਰੀ ਲੰਘੇ ਹੋਵਾਂਗੇ। ਆਪਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਇਹ ਉਹੀ ਸਰਸਾ ਨਦੀ ਹੈ ਜਿਹਦਾ ਪਾਣੀ ਚੜ੍ਹਨ ਨਾਲ 10ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇਹ ਉਹੀ ਸਰਸਾ ਨਦੀ ਹੈ, ਸੁੱਕ ਚੁੱਕੀ ਹੈ ਬਿਲਕੁਲ ਹੁਣ। ਹਾਂਜੀ, ਭਾਈ ਦਇਆ ਸਿੰਘ, ਭਾਈ ਸਾਹਿਬ ਸਿੰਘ ਦੀ ਹੱਥ ਜੋੜ ਕੇ ਅਰਜ਼ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਬਚਨ ਸਿੰਘਾਂ ਦਾ ਬਚਨ ਮੰਨ ਕੇ ਘੋੜਾ ਨਦੀ ਵਿੱਚ ਪਾ ਦਿੱਤਾ। ਅਤੇ ਉਹਨਾਂ ਦੇ ਮਗਰੇ ਸਾਹਿਬ ਅਜੀਤ ਸਿੰਘ ਜੀ ਅਤੇ ਜੁਝਾਰ ਸਿੰਘ ਅਤੇ 50 ਕੁ ਸਿੰਘਾਂ ਸਮੇਤ ਉਤਰ ਗਏ। ਉਸ ਸਮੇਂ ਗੁਰੂ ਜੀ ਦਾ ਫਰਮਾਨ ਹੋਇਆ ਸੀ ਕਿ ਸਰਸੇ ਨਾਲੇ ਕਾਲੇ ਦਿਲ ਵਾਲੇ ਤੂੰ ਫੇਰ ਨਾ ਚੜ੍ਹੇਗਾ। ਉਹ ਬਚਨ ਅਟਲ ਹੋਏ, ਸਫਲ ਹੋਇਆ। ਅਤੇ ਅੱਜ ਤੋਂ ਬਾਅਦ, ਇਸ ਤੋਂ ਬਾਅਦ ਨਦੀ ਇਹ ਕਦੇ ਵੀ ਨਹੀਂ ਚੜ੍ਹੀ। ਹੁਣ ਦਾ ਹਾਲ ਤੁਸੀਂ ਸਰਸਾ ਨਦੀ ਦਾ ਸਾਹਮਣੇ ਬਿਲਕੁਲ ਦੇਖ ਸਕਦੇ ਹੋ। ਅਸੀਂ ਕਰਾਂਗੇ ਖਤਮ ਜੀ, ਅਤੇ ਇਹ ਸੀ ਆਪਣੀ ਵੀਡੀਓ ਗੁਰਦੁਆਰਾ ਪਰਿਵਾਰ ਵਿਛੋੜਾ ਅਤੇ ਸਰਸਾ ਨਦੀ ਦੀ। ਸਰਸਾ ਨਦੀ ਦੀ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ, ਅਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਿੱਤੇ ਆ। ਅਤੇ ਇਹ ਤੋਂ ਬਾਅਦ ਆਪਾਂ ਗੁਰਦੁਆਰਾ ਭੱਠਾ ਸਾਹਿਬ ਤਿੱਦਣ, ਇਹ ਤੋਂ ਬਾਅਦ ਗੁਰਦੁਆਰਾ ਚਮਕੌਰ ਸਾਹਿਬ ਜਾ ਕੇ ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ ਜੀ। ਇਹ ਸਾਡੀ ਪੂਰੀ ਸੀਰੀਜ਼ ਚੱਲ ਰਹੀ ਆ, ਗੁਰੂ ਗੋਬਿੰਦ ਸਿੰਘ ਜੀ ਮਾਰਗ, ਇੱਕ ਨਕਸ਼ਾ ਗਾ ਜਿਹੜਾ ਉੱਥੇ ਅਨੰਦਪੁਰ ਸਾਹਿਬ ਸਾਨੂੰ ਇੰਟਰਨੈਟ ਤੋਂ ਮਿਲਿਆ ਸੀ। ਅਨੰਦਪੁਰ ਸਾਹਿਬ ਜੇ ਤਾਂ ਸਾਨੂੰ ਦੱਸਿਆ, ਆਪਾਂ ਪਤਾ ਕੀਤਾ ਸੀ, ਨਹੀਂ ਸੀ ਮਿਲਿਆ ਉਹਨਾਂ ਨੇ, ਬਟ ਇਹੀ ਇਹੀ ਜਿਹੜਾ ਰਸਤਾ ਸੀ ਸਾਨੂੰ ਉੱਥੇ ਸਿੰਘਾਂ ਨੇ ਦੱਸਿਆ ਸੀ, ਅਤੇ ਆਪਾਂ ਉਸੇ ਰਸਤੇ 'ਤੇ ਚੱਲ ਰਹੇ ਹਾਂ। ਅਤੇ ਇਸ ਟਾਈਮ ਸਰਸਾ ਨਦੀ ਦੇ ਦੇਖੀਏ ਤੁਸੀਂ, ਬਹੁਤ ਹੀ ਚਾਰੇ ਪਾਸੇ ਜੰਗਲ ਆ, ਦਰਿਆ ਸੀ ਪਹਿਲਾਂ ਬਹੁਤ ਵੱਡਾ। ਅਤੇ ਚਲੋ ਜੀ, ਵੀਡੀਓ ਦੇਖਦੇ ਰਹੋ ਅਤੇ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਪੂਰੀ ਦੀ ਪੂਰੀ ਸੀਰੀਜ਼, ਗੁਰੂ ਗੋਬਿੰਦ ਸਿੰਘ ਜੀ ਮਾਰਗ ਦਾ ਆਪਾਂ ਟਾਈਟਲ ਰੱਖਿਆ ਸੀਰੀਜ਼ ਦਾ, ਉਹ ਪੂਰੀ ਦੀ ਪੂਰੀ ਸੀਰੀਜ਼ ਤੁਹਾਡੇ ਤੱਕ ਪਹੁੰਚ ਸਕੇ। ਉਹਦੇ ਲਈ ਤੁਹਾਨੂੰ ਕਰਨਾ ਪੈਣਾ ਬੈਲ ਆਈਕਨ ਨੂੰ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਜਦੋਂ ਵੀ ਮੈਂ ਵੀਡੀਓ ਪਾਵਾਂ ਤੁਹਾਡੇ ਤੱਕ ਪਹੁੰਚ ਜੇ। ਅਤੇ ਹਰ ਇੱਕ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ, ਤਾਂ ਕਿ ਸਾਡੀ ਹੌਸਲਾ ਅਫਜਾਈ ਹੁੰਦੀ ਰਹੇ ਅਤੇ ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਰੂਬਰੂ ਕਰਦੇ ਰਹੀਏ। ਤਦ ਤੱਕ ਅਗਲੀ ਵੀਡੀਓ ਤੱਕ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।